ਕੀ ਨਾਮ ਹੈ ਜੀ ਤੁਹਾਡਾ? ਅਮਨ ਡੋਡਾ ਜੀ। ਕੀ ਕਹਿਣਾ ਚਾਹੁੰਦੇ ਤੁਸੀਂ? ਮੈਂ ਜੀ ਅੱਜ ਮਜਬੂਰ ਹੋ ਕੇ ਫਿਰ ਮੀਡੀਆ 'ਚ ਆਇਆ ਦੂਸਰੀ ਵਾਰ। ਮੈਂ ਮੀਡੀਆ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਇਸ ਅਪਾਹਿਜ ਦੀ ਫਰਿਆਦ, ਇਸ ਅਪਾਹਿਜ ਵਿਅਕਤੀ ਦੀ ਆਵਾਜ਼ ਪੰਜਾਬ ਸਰਕਾਰ ਕੈਪਟਨ ਅਮਰਿੰਦਰ ਸਿੰਘ ਜੀ ਤੱਕ ਪਹੁੰਚਾਓ। ਮੇਰੀ ਮਜਬੂਰੀ ਸਾਨੂੰ ਇਸ ਤੱਕ ਲੈ ਗਿਆ ਕਿ ਅਸੀਂ ਆਤਮ ਹੱਤਿਆ ਕਰਨ ਨੂੰ ਹਾਲਾਤ ਹੋਏ ਪਏ ਨੇ ਸਾਡੇ। ਕਿੱਥੇ ਜੋਬ ਕਰਦੇ ਸੀ ਤੁਸੀਂ ਪਹਿਲਾਂ? ਪਹਿਲਾਂ DC ਆਫਿਸ ਦੇ ਅੰਡਰ ਜਿਹੜੇ ਸੁਵਿਧਾ ਸੈਂਟਰ ਚੱਲਦੇ ਸੀ 22 ਜ਼ਿਲ੍ਹਿਆਂ ਦੇ ਅੰਡਰ, 2016 ਦੇ ਵਿੱਚ ਪਿਛਲੀ ਸਰਕਾਰ ਨੇ ਸੁਵਿਧਾ ਸੈਂਟਰ ਬੰਦ ਕਰਕੇ ਆਪਣੇ ਫਾਇਦੇ ਲੈਣ ਲਈ ਪ੍ਰਾਈਵੇਟ ਕੰਪਨੀਆਂ ਨੂੰ ਸੌਂਪ ਦਿੱਤੇ ਗਏ। ਅਸੀਂ ਸਟ੍ਰਾਈਕ 'ਤੇ ਚਲੇ ਗਏ ਜਿਹਦੇ ਵਿੱਚ 1100 ਮੁਲਾਜ਼ਮ ਕੰਮ ਕਰਦੇ ਸੀ, ਉਹਨਾਂ ਵਿੱਚੋਂ ਅੰਗਹੀਨ ਸੁਵਿਧਾ ਮੁਲਾਜ਼ਮ ਵੀ ਕੰਮ ਕਰਦੇ ਸੀ। ਜਿੱਥੋਂ ਸਾਡੇ ਲੰਬੀ ਜ਼ਿਲ੍ਹੇ ਹਲਕੇ ਦੇ ਵਿੱਚ ਸੁਵਿਧਾ ਮੁਲਾਜ਼ਮਾਂ 'ਤੇ ਲਾਠੀਚਾਰਜ ਕੀਤਾ ਗਿਆ, ਅੰਗਹੀਨ ਮੁਲਾਜ਼ਮਾਂ 'ਤੇ ਵੀ ਲਾਠੀਚਾਰਜ ਹੋਇਆ, ਨੰਨੀਆਂ ਛਾਵਾਂ 'ਤੇ ਵੀ ਲਾਠੀਚਾਰਜ ਕੀਤਾ ਗਿਆ। ਕੈਪਟਨ ਸਰਕਾਰ ਨੇ ਸਾਡੇ ਹਾਲਾਤਾਂ ਨੂੰ ਵੇਖਦੇ ਹੋਏ ਸਾਨੂੰ ਵਾਅਦਾ ਕੀਤਾ ਸੀ, ਸਾਡੀ ਸਰਕਾਰ ਬੰਦੇ ਸਾਰ ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ ਤੁਹਾਨੂੰ ਅਸੀਂ ਬਹਾਲ ਕਰਾਂਗੇ। ਅਜੇ ਤੱਕ 4 ਸਾਲ ਹੋ ਗਏ, ਇਹ ਸੁਵਿਧਾ ਮੁਲਾਜ਼ਮਾਂ ਦੀ ਕੀ ਅੰਗਹੀਨ ਮੁਲਾਜ਼ਮਾਂ ਸੁਵਿਧਾ ਮੁਲਾਜ਼ਮਾਂ ਦੀ ਕੋਈ ਨਹੀਂ ਫਰਿਆਦ ਸਰਕਾਰ ਸੁਣ ਰਹੀ, ਸਾਨੂੰ ਮੀਟਿੰਗ ਵੀ ਨਹੀਂ ਦਿੱਤੀ ਗਈ। ਆਖਿਰ 'ਤੇ ਮੈਂ ਮਜਬੂਰ ਹਾਂ ਕਿਉਂਕਿ ਜਦੋਂ ਘਰ ਦੇ ਚੁੱਲ੍ਹੇ ਬੰਦ ਹੋ ਜਾਣ, ਠੰਡੇ ਹੋ ਜਾਣ, ਆਖਿਰ 'ਤੇ ਮਜਬੂਰ ਹੋ ਕੇ ਸਾਹਮਣੇ ਆਉਣਾ ਪੈਂਦਾ ਹੈ ਮੀਡੀਆ ਦੇ ਵਿੱਚ। ਠੀਕ ਹੈ ਜੀ, ਮੈਂ ਪੰਜਾਬ ਸਰਕਾਰ ਜੇ ਸਾਨੂੰ ਸੁਵਿਧਾ ਮੁਲਾਜ਼ਮਾਂ ਨੂੰ ਬਹਾਲ ਕਰਦੀ ਹੈ, ਮੈਂ ਇੱਕ ਮਨਪ੍ਰੀਤ ਬਾਦਲ ਸਾਹਿਬ ਜੀ ਨੂੰ ਖਜ਼ਾਨਾ ਮੰਤਰੀ ਜੀ ਕਹਿੰਦੇ ਨੇ ਕਿ ਸਾਡਾ ਖਜ਼ਾਨਾ ਖਾਲੀ ਹੈ, ਅੱਜ ਉਹਨਾਂ ਨੂੰ ਮੈਂ ਦੱਸਾਂਗਾ ਮੰਤਰੀ ਸਾਹਿਬ ਤੁਹਾਡਾ ਖਜ਼ਾਨਾ ਕਿਵੇਂ ਭਰੀਵੇ। ਖਾਲੀ ਹੈ ਕਿ ਸਾਡੇ ਕੋਲ ਮੁਲਾਜ਼ਮ ਰੱਖਣ ਵਾਸਤੇ ਜਗ੍ਹਾ ਨਹੀਂ ਹੈਗੀ। ਮੈਂ ਮਨਪ੍ਰੀਤ ਬਾਦਲ ਸਾਹਿਬ ਜੀ ਨੂੰ ਹੱਥ ਜੋੜ ਕੇ ਦੱਸਣਾ ਚਾਹੁੰਦਾ, ਖਜ਼ਾਨਾ ਮੰਤਰੀ ਸਾਹਿਬ, ਜੇ ਤੁਸੀਂ ਸੁਵਿਧਾ ਮੁਲਾਜ਼ਮਾਂ ਨੂੰ ਬਹਾਲ ਕਰਦੇ ਹੋ ਤਾਂ ਸਰਕਾਰ ਦੇ ਅੰਡਰ ਪੈਸਾ ਜਾਵੇਗਾ, ਸੁਵਿਧਾ ਮੁਲਾਜ਼ਮਾਂ ਦੀ ਤਨਖਾਹਾਂ ਨਿਕਲਣਗੀਆਂ, ਰੁਜ਼ਗਾਰਾਂ ਨੂੰ ਨੌਕਰੀਆਂ ਮਿਲਣਗੀਆਂ, ਪੰਜਾਬ ਦਾ ਵਿਕਾਸ ਹੋਵੇਗਾ, ਕੱਚੇ ਮੁਲਾਜ਼ਮ ਪੱਕੇ ਹੋਣਗੇ। ਜਿਹੜੇ ਮੁਲਾਜ਼ਮ ਸੜਕਾਂ 'ਤੇ ਬੈਠੇ ਨੇ, DA ਦੀ ਕਿਸ਼ਤਾਂ ਮੰਗ ਰਹੇ ਨੇ, ਪੈਨਸ਼ਨਾਂ ਪੈਨਸ਼ਨ ਵਾਲੇ ਪੈਨਸ਼ਨ ਮੰਗ ਰਹੇ ਨੇ, DA ਵਾਲੇ DL ਨੂੰ ਕਿਸ਼ਤਾਂ ਮਿਲਣਗੀਆਂ, ਪੈਨਸ਼ਨ ਵਾਲਿਆਂ ਨੂੰ ਪੈਨਸ਼ਨਾਂ ਮਿਲਣਗੀਆਂ, ਪਰ ਇਸ ਅੰਗਹੀਨ ਨੂੰ ਮਜਬੂਰ ਨਾ ਕਰੋ ਕਿ ਮੈਨੂੰ ਆਖਿਰ 'ਤੇ ਮਜਬੂਰ ਹੋ ਕੇ ਆਤਮ ਹੱਤਿਆ ਕਰਨੀ ਪਵੇ, ਜਿਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਵੇਗੀ। ਜੇਕਰ 30 ਤਰੀਕ ਤੋਂ ਪਹਿਲਾਂ ਸਾਨੂੰ ਸੁਵਿਧਾ ਮੁਲਾਜ਼ਮਾਂ ਨੂੰ ਸਰਕਾਰ ਮੀਟਿੰਗ ਨਹੀਂ ਦਿੰਦੀ ਜਾਂ ਬਹਾਲ ਨਹੀਂ ਕਰਦੀ, ਆਉਣ ਵਾਲੀਆਂ ਨਗਰ ਕੌਂਸਲ ਦੇ ਚੋਣਾਂ ਦੇ ਵਿੱਚ ਅਸੀਂ ਰੋਸ ਮੁਜ਼ਾਹਰਾ ਕਰਾਂਗੇ, ਸੁਵਿਧਾ ਮੁਲਾਜ਼ਮ ਦਾ ਖਰਾਬ ਕਰਾਂਗੇ, ਪਰਿਵਾਰ ਸਮੇਤ ਜਿਹੜੇ ਸਾਡੇ ਰਿਸ਼ਤੇਦਾਰ ਅਤੇ ਸਾਡੇ ਯਾਰ ਦੋਸਤ ਮਿੱਤਰ ਉਹ ਵੀ ਮੁਜ਼ਾਹਰਾ ਕਰਨਗੇ ਸਾਡੇ ਨਾਲ ਚੱਲ ਕੇ। ਅਤੇ ਜੇ ਕੈਪਟਨ ਅਮਰਿੰਦਰ ਸਿੰਘ ਜੀ ਸਾਨੂੰ ਬਹਾਲ ਨਹੀਂ ਕਰਦੇ, ਬਹੁਤ ਮਜਬੂਰ ਹੋਵਾਂਗਾ ਅੱਜ ਸਾਨੂੰ। ਅਮਨ ਜੀ, ਜੇ ਆਪਾਂ ਗੱਲ ਕਰੀਏ, ਤੁਸੀਂ ਕਿੰਨੇ ਸਾਲ ਸਰਵਿਸ ਕੀਤੀ? ਮੈਂ ਇੱਥੇ ਜੀ 4.5-5 ਸਾਲ ਸਰਵਿਸ ਕੀਤੀ, 2012 'ਚ ਭਰਤੀ ਹੋਇਆ ਸੀ, ਜੋ ਕਿ ਮੈਂ ਆਪਣੀ ਡਿਊਟੀ DC ਆਫਿਸ ਰਸੀਟ ਬ੍ਰਾਂਚ 'ਚ ਫੀਲਡ 'ਤੇ ਕੰਮ ਕਰਦਾ ਸੀ, ਬਾਹਰ ਦਫ਼ਤਰਾਂ 'ਚ ਡਾਕ ਵੰਡਦਾ ਸੀ, ਮੇਰੇ ਕੋਲ ਸਾਰਾ ਤਜਰਬਾ ਹੈ। ਇਸ ਟਾਈਮ ਮੈਂ ਨਾਲ ਲੈ ਕੇ ਨਹੀਂ ਆਇਆ, ਮੈਂ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਅਤੇ ਮੇਰੀ ਇਹ ਮੀਡੀਆ ਵਾਲਿਆਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ। ਹੁਣ ਕਿੰਨੇ ਸਾਲਾਂ ਤੋਂ ਤੁਸੀਂ ਘਰ ਬੈਠੇ ਹੋ? ਮੈਨੂੰ 5 ਸਾਲ ਦੇ ਉੱਤੇ ਹੋ ਗਏ ਜੀ। ਅਤੇ ਤੁਹਾਡੇ ਤੋਂ ਇਲਾਵਾ ਤੁਹਾਡੇ ਕੋਈ ਨਹੀਂ ਹੈ ਜੀ? ਮੇਰੇ ਫਾਦਰ ਦੀ ਮੌਤ ਹੋ ਚੁੱਕੀ ਹੈ, ਸਾਡੀ ਬਹੁਤ ਹਾਲਾਤ ਮਾੜੇ ਨੇ, 1100 ਬੰਦਿਆਂ ਦੇ, ਅਤੇ ਅੰਗਹੀਨ ਮੁਲਾਜ਼ਮ ਤਾਂ ਵੈਸੇ ਦਿਹਾੜੀ ਵੀ ਨਹੀਂ ਕਰ ਸਕਦਾ। ਜੇ ਆਪਾਂ ਗੱਲ ਕਰੀਏ ਅੰਗਹੀਨ ਮੁਲਾਜ਼ਮ ਉਹਨਾਂ ਦੀ ਗਿਣਤੀ ਕਿੰਨੀ ਹੈ? ਇਹ ਜੀ 100-200 ਦੇ ਬਰਾਬਰ ਹੋਵੇਗੀ। ਕਦੇ ਤੁਹਾਡੇ ਕੰਟੈਕਟ 'ਚ ਆਏ ਉਹਨਾਂ ਦਾ ਵੀ ਕਿਵੇਂ ਹੋਰ ਜੋਬ ਕਰ ਰਹੇ ਨੇ ਅੱਜ? ਨਹੀਂ ਜੀ, ਮੇਰੀ ਉਹਨਾਂ ਨਾਲ ਫੋਨ 'ਚ ਗੱਲਾਂ ਹੁੰਦੀਆਂ ਨੇ, ਕਈ ਤਾਂ ਅੰਗਹੀਨ ਇਹੋ ਜਿਹੇ ਨੇ ਜਿਨ੍ਹਾਂ ਦੀ ਦੋਨੋਂ ਲੱਤਾਂ ਹੀ ਨਹੀਂ ਚੱਲਦੀਆਂ, ਵੀਲ ਚੇਅਰ 'ਤੇ ਚੱਲਦੇ ਨੇ, ਉਹ ਆ ਜਾਮ ਨਹੀਂ ਚੱਲ ਸਕਦੇ। ਅਸੀਂ 30 ਤਰੀਕ ਤੱਕ ਸਰਕਾਰ ਨੂੰ ਟਾਈਮ ਦੇਣਾ, ਮੈਂ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਅਤੇ ਮੈਂ ਫਾਲਕਾ ਦੇ ਹਲਕਾ ਚਾਰਜ MLA ਦਵਿੰਦਰ ਸਿੰਘ ਘੁਬਾਇਆ ਜੀ ਨੂੰ ਵੀ ਮਿਲਦਾ ਰਿਹਾ 6 ਮਹੀਨੇ, ਕੋਈ ਨਹੀਂ ਕਰ ਦਿੰਦੇ ਹਾਂ। ਮੈਂ MLA ਘੁਬਾਇਆ ਸਾਹਿਬ ਨੂੰ ਵੀ ਚੇਤਾਵਨੀ ਦੇਣਾ, ਜੇ ਕਰਕੇ ਸਾਨੂੰ ਸਿੱਧਾ ਮੁਲਾਜ਼ਮਾਂ ਨੂੰ ਮੀਟਿੰਗ ਨਾ ਦਵਾਈ, ਜੇ ਸਾਨੂੰ ਬਹਾਲ ਨਾ ਕਰਾਇਆ ਤਾਂ ਆਉਣ ਵਾਲੀ ਨਗਰ ਕੌਂਸਲ ਦੀ ਚੋਣਾਂ ਦੇ ਵਿੱਚ ਮੈਂ ਫਾਲਕਾ ਦੇ ਵਿੱਚ ਧਰਤੀ ਲਾਵਾਂਗਾ। ਇਹ ਅਮਨ ਡੋਡੇ ਦਾ ਵਾਅਦਾ ਹੈ, ਇਹ ਇਕੱਲੀ ਫਾਲਕਾ ਦੀ ਧਰਤੀ ਨਹੀਂ, 22 ਜ਼ਿਲ੍ਹੇ ਸੁਵਿਧਾ ਮੁਲਾਜ਼ਮ ਲਾਉਣਗੇ। ਜੈ ਜਨਤਾ, ਜੈ ਸਰਕਾਰ, ਜਿੱਤ ਲੜਦਾ ਲੋਕਾਂ ਦੀ।